हाँ जी जैस्मिन, कैसे हैं? बढ़िया। और की कर दी हैं? सेंटर तो आई सी, रिवीजन करी जांदी सी। अच्छा अच्छा, मेरी गल सुन। हाँ जी। मैं कहना भी कल घंटा क पहला सेंटर आ सकदी हैं तू? क्यों? ये अपन उथे क्लास च टाइम नहीं मिलता अपना गल्लां बातां करन दा, ते मैं कहंदा सी जे तू कल घंटा क पहला आ जांदी ते अपन उथे नाले बैठ के होटल ते चाह पानी पी लैंदे रेस्टोरेंट दे नाले, ये अपन गल्लां बातां करन दा टाइम मिल जांदा। नहीं यार, मैं नहीं आ सकदी, जे किसी ने वेख लिया मैं स्यापा पै जूगा। ओहो यार, मैं कहड़ा तेनों घरों भजन वास्ते कहना, उत्थे बह के झट गल्लां बातें ही करनियां ने। चलो वो तो गल ठीक है यार, पर यार मैनू नहीं पता। ठीक है, कल घंटा पहला आना तो आना है, जे मैनू सच्चा प्यार करती है तो, नहीं तो ना ही। ठीक है, चलो ठीक है, लाउणी कोई बहाना मैं आ जूंगी। ओके ठीक है, ला कुछ स्कीम हो तेरी सरदर्दी, बस घंटा पहला कल आना तो आना। ठीक है, लगता ना कोई आ गया। ओके बाय। ਜੈਸਮੀਨ ਪੁੱਤ, ਅੱਜ ਜਲਦੀ ਜਾਣਾ ਤਿਆਰ ਹੋਈ ਜਾਂਦੀ? ਮੰਮੀ ਪੇਪਰ ਭਰਿਆ ਹੋਇਆ ਨਾ, ਸਰ ਨੇ ਤਿਆਰੀ ਕਰਵਾਉਣੀ ਤਾਂ ਜਲਦੀ ਜਾਣਾ ਅੱਜ। ਅੱਛਾ ਅੱਛਾ ਪੁੱਤ, ਹੋ ਜਾ ਤਿਆਰ। ਠੀਕ ਹੈ। ਜਸਵੀਰ, ਚਾਹ ਧਰ ਦੇ, ਮੈਂ ਖੇਤ ਬੰਦਿਆਂ ਨੂੰ ਚਾਹ ਫੜਾਇਆ ਵਾਂ। ਡੈਡੀ ਜੀ, ਤੁਸੀਂ ਖੇਤ ਬਾਅਦ ਚ ਜਾਓ, ਜੇ ਪਹਿਲਾਂ ਮੈਨੂੰ ਬੱਸ ਚੜਾ ਕੇ ਆਓ। ਬੱਸ ਚੜਾ ਕੇ ਆਓ? ਹਜੇ ਤਾਂ ਪੁੱਤ ਤੇਰਾ ਟਾਈਮ ਨਹੀਂ ਹੋਇਆ। ਤੁਸੀਂ ਚੜਾਇਆ ਹੋਗਾ ਕੁੜੀ ਨੂੰ? ਡੈਡੀ, ਆ ਸਾਡੇ ਪੇਪਰ ਦੀ ਤਿਆਰੀ ਕਰਾਉਣੀ ਨਾ, ਤਾਂ ਜਲਦੀ ਜਾਣਾ ਅੱਜ। ਅੱਛਾ ਅੱਛਾ, ਚੱਲ ਪੁੱਤ ਫਿਰ ਤੈਨੂੰ ਪਹਿਲਾਂ ਬੱਸ ਚੜਾ ਕੇ ਆਵਾਂ। ਮੰਮੀ, ਚਾਹ ਬਣ ਗਈ ਕਿ ਨਹੀਂ? ਹਾਂ ਪੁੱਤ, ਧਰੀ ਆ ਚਾਹ, ਤੇਰੇ ਡੈਡੀ ਨੇ ਵੀ ਖੇਤ ਲੈ ਕੇ ਜਾਣੀ ਆ। ਮੰਮੀ, ਡੈਡੀ ਨਹੀਂ ਦਿੰਦਾ ਕਿਤੇ? ਹਾਂ ਪੁੱਤ, ਤੇਰੇ ਡੈਡੀ ਦਾ ਨਾ ਜੈਸਮੀਨ ਨੂੰ ਚੜਾਉਣ ਗਿਆ ਏ ਬੱਸ ਤੇ। ਮੰਮੀ, ਹਜੇ ਤਾਂ 7:30 ਵੀ ਨਹੀਂ ਹੋਏ ਗਏ, ਤੇ ਜੈਸਮੀਨ ਤਾਂ 8:30 ਵਾਲੀ ਬੱਸ ਨਹੀਂ ਜਾਂਦੀ ਹੁੰਦੀ। ਉੱਤੋਂ ਕਹਿੰਦੀ ਸੀ ਮੇਰੀ ਕੋਈ ਕਲਾਸ ਹੈਗੀ ਅੱਜ, ਹੁਣ ਪੇਪਰ ਭਰਿਆ ਨਾ, ਤਾਂ ਕਰਕੇ ਉਹਨੇ ਛੇਤੀ ਜਾਣਾ ਸੀਗਾ। ਅੱਛਾ, ਕੀ ਗੱਲ ਹੋਈ ਰਾਣੇ ਪੁੱਤ, ਬੜੀ ਟੈਨਸ਼ਨ 'ਚ? ਡੈਡੀ ਯਾਰ, ਮੈਨੂੰ ਨਾ ਜੈਸਮੀਨ ਦੀ ਟੈਨਸ਼ਨ ਆ। ਕੀ ਟੈਨਸ਼ਨ ਪੁੱਤ? ਡੈਡੀ ਯਾਰ, ਮੈਨੂੰ ਨਾ ਕੁਝ ਗੜਬੜ ਲੱਗਦੀ ਹੈ। ਕੀ ਗੜਬੜ ਪੁੱਤ? ਬੈਠੋ ਸੀ, ਮੈਂ ਦੱਸਦਾ ਤੂੰ। ਗੜਬੜ ਡੈਡੀ ਮੈਨੂੰ ਇਹ ਲੱਗਦੀ ਆ ਵੀ ਜੈਸਮੀਨ ਨੇ ਪਹਿਲਾਂ ਵੀ 1-2 ਪੇਪਰ ਦਿੱਤੇ ਆ, ਅਤੇ ਪਹਿਲਾਂ ਹੁਣ ਤਾਂ ਹੀ ਕਦੇ ਪਹਿਲਾਂ ਨੂੰ ਬੁਲਾਇਆ ਇਸਦਿਆਂ। ਉਹ ਨਹੀਂ ਨਹੀਂ ਪੁੱਤ, ਐਵੇਂ ਤੈਨੂੰ ਵਹਿਮ ਪੈ ਗਿਆ, ਆਪਣੀ ਧੀ ਬਹੁਤ ਸਿਆਣੀ ਹੈ। ਨਹੀਂ ਡੈਡੀ, ਸਿਆਣੀ ਦੀ ਗੱਲ ਨਹੀਂ, ਮੈਨੂੰ ਪਤਾ ਸਿਆਣੀ ਹੈ, ਪਰ ਹੁਣ ਜਿਹੜਾ ਜ਼ਮਾਨਾ ਚੱਲੀ ਜਾਂਦਾ ਨਾ, ਟਾਈਮ ਬਹੁਤ ਖਰਾਬ ਹੈ ਅੱਜ ਕੱਲ੍ਹ ਨਾ।
हैलो किवें मनप्रीत? हाँ ठीक ठाक वधिया। अपने सुना है किथे? मैं साला बकवास करी जांदा। केड़े कैफे दे? कोई नहीं मैं कर दां गल। ला डैडी हो गया उसी काम इदा डर सी अपन। की गल हो गई राणे पुत्त? ओ जैस्मीन थोड़ी लाडली किसे नाल उत्थे कैफे ते बैठी है। लड़ी कोई नहीं हौसला रख यार तू। कादा राणे पुत्त हौसला, जो घर की इज्जत ही गल आ जाए। चल मेरा पुत्त कट मोटरसाइकिल। वीर जी होरी आ गए। बहन तो दूसरे मोटरसाइकिल लगी सी। ਤੁਸੀਂ ਇੰਨੀ ਕਾਹਲ ਨਾਲ ਪਿਓ ਪੁੱਤ ਕਿੱਥੇ ਚਲੇ ਗਏ ਸੀਗੇ? ਨਾਲੇ ਜੈਸਮੀਨ ਤੂੰ ਸੈਂਟਰ ਗਈ ਸੀਗੀ, ਇੰਨਾ ਜਲਦੀ ਮੁੜੇ ਆਈ? ਵੇ ਰਾਣੇ ਗੱਲ ਤਾਂ ਦੱਸ, ਗੱਲ ਕੀ ਹੋਈ ਆ? ਅੰਦਰ ਬਹਿ ਕੇ ਗੱਲ ਕਰਦੇ ਆ। गल की हुई है मैनू दसो तो सही। गल की दसा जसवीर, की करतूत की? मेरा ता जी करदा नहर च छाल मार दवा, नहीं ता इनू मार दवा। डैडी मैनू माफ कर दो। तू माफी कादी मांगदी आ, दस ता सही। ऐसे नहीं पूछ लो, ये घरों ता सेंटर गई सी ते उथे होटल च मुंडे नाल बैठी की करदी सी। हैं होटल विच है नी जैसमीन? राणा सच कही जांदा? मम्मी मैनू माफ कर दो, मेरे तो गलती हो गई। तेनू पता है तेरी इस गलती दी सजा सी सारी उम्र भुगतांगे। वीरे मैं अज पहली बारी झूठ बोला सी, पर कुछ गलत भी नहीं कीता। गंदिया लादे तू कसर भी कोई की छड़ी है? मेरी घर दी इज्जत रोल के रखती तू। देख जैसमीन तू मापियां दी धी है ते इस वीर दे सिर दा ताज, ते अज तेरी इस हरकत ने ओ ताज पैरां च रोल के रखता। वीरे मैं अपनी गलती मानदी आ, जे मुंडे प्यार करदे तां वी ठीक आ, जे ओ मर्जी नाल व्याह करन तां वी ठीक आ, कुड़ियां वी तां इंसान आ, फिर उन्हां नूं क्यों नहीं स्वीकार करदे? ओ कमलीए कुड़ीए, मुंडा होवे जां कुड़ी, इह गल दोवां दी टुकदी है। मापियां दी इज्जत रोल के जां मापियां दी मर्जी दे खिलाफ जाके कोई वी कम करना गलत गल है। देख धीए जिहड़े इह मुंडे आ, 100 दे विच्चों 80% ਭੂੰਡ ਆਸ਼ਕੀ ਹੁੰਦੇ ਆ, ਜਿਨ੍ਹਾਂ ਨੂੰ ਇੱਜ਼ਤ ਉੱਜ਼ਤ ਨਾਲ ਕੋਈ ਮਤਲਬ ਨਹੀਂ ਹੁੰਦਾ ਗਾ। ਜਿਹੜੇ 20% ਮੁੰਡੇ ਆ ਇਹੋ ਜਿਹਾ ਕੋਈ ਗਲਤ ਕੰਮ ਕਰਦੇ ਹੀ ਨਹੀਂ। ਪਰ ਕੁੜੀਆਂ ਘਰ ਦੀ ਇੱਜ਼ਤ ਹੁੰਦੀਆਂ, ਜੇ ਕੁੜੀ ਸਹੀ ਹੋਵੇ ਤਾਂ ਮਾਪੇ ਪਿੰਡ 'ਚ ਧੌਣ ਉੱਚੀ ਕਰਕੇ ਤੁਰ ਸਕਦੇ ਆ, ਜੇ ਤੇਰੇ ਵਰਗੀ ਲਾਦ ਹੋਵੇ ਨਾ ਤਾਂ ਮਾਪੇ ਜਿਉਂਦੇ ਜੀ ਮਰ ਜਾਂਦੇ ਆ। ਚਲੋ ਛੱਡੋ ਹੁਣ, ਇੱਕ ਵਾਰੀ ਗਲਤੀ ਹੋ ਗਈ ਕੁੜੀ ਤੋਂ, ਦੇਖੋ ਜੀ ਤੁਸੀਂ ਹੁਣ ਇਹਨੂੰ ਮਾਫ ਕਰੋ, ਤੇ ਗਾਂਹ ਵਾਰੀ ਗਲਤੀ ਹੋ ਗਈ ਤੇ ਫਿਰ ਇਹਨੂੰ ਜੋ ਕੁਛ ਮਰਜ਼ੀ ਕਰ ਲਓ। ਇੱਕ ਵਾਰੀ ਤਾਂ ਹੁਣ ਮੈਂ ਤੈਨੂੰ ਕਰਦਾ ਮਾਫ, ਠੀਕ ਆ? ਅੱਗੇ ਤੋਂ ਤੇਰੀ ਇਹੋ ਜਿਹੀ ਹਰਕਤ ਕਦੇ ਵੀ ਨਾ ਹੋਵੇ ਜਿਸ ਨਾਲ ਮੇਰਾ ਸਿਰ ਨੀਵਾਂ ਹੋਵੇ ਪਿੰਡ ਦੇ ਵਿੱਚ। ਦੇਖ ਡੈਡੀ ਹੁਣ ਤਾਂ ਇਹਨੂੰ ਕਰਤਾ ਆਪਾਂ ਮਾਫ, ਜੇ ਹੁਣ ਤੋਂ ਇਹਨੇ ਕੋਈ ਗਲਤੀ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ। ਹੁਣ ਮੇਰੀ ਇੱਜ਼ਤ ਰੱਖੀ, ਜਾ ਮੇਰਾ ਪੁੱਤ ਰੋਟੀ ਰੋਟੀ ਖਾ। ਜੇਕਰ ਮਾਪੇ ਤੁਹਾਡੇ 'ਤੇ ਭਰੋਸਾ ਕਰਦੇ ਨੇ, ਤੁਹਾਡੇ 'ਤੇ ਯਕੀਨ ਕਰਕੇ ਤੁਹਾਨੂੰ ਕਿਤੇ ਬਾਹਰ ਘੱਲਦੇ ਨੇ, ਤਾਂ ਉਹਨਾਂ ਦੀ ਇਸ ਦਿੱਤੀ ਗਈ ਖੁੱਲ੍ਹ ਦਾ ਨਜਾਇਜ਼ ਫਾਇਦਾ ਨਾ ਚੱਕੋ। ਮੈਂ ਮਾਪਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡਾ ਧੀ ਪੁੱਤਰ ਲੱਖ ਚੰਗਾ ਲੱਖ, ਤੁਹਾਨੂੰ ਉਹਦੇ 'ਤੇ ਭਰੋਸਾ, ਪਰ ਜ਼ਿੰਦਗੀ 'ਚ ਇੱਕ ਵਾਰ ਪਿੱਛੇ ਜਾ ਕੇ ਜ਼ਰੂਰ CID ਲਓ ਕਿ ਤੁਹਾਡਾ ਧੀ ਪੁੱਤ ਕਿੱਥੇ ਜਾਂਦਾ, ਕੀ ਕਰਦਾ, ਕਿਹੜੇ ਲੋਕਾਂ ਨਾਲ ਮਿਲਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਲੱਗੀ ਤੁਹਾਨੂੰ ਸਾਡੀ ਨਿੱਕੀ ਜਿਹੀ ਕੋਸ਼ਿਸ਼? ਜੇ ਤੁਹਾਨੂੰ ਵਧੀਆ ਲੱਗੇ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।